इन्ना की हासा हासा तेन वेख के आ गया भी तू आई है तेन काबू कर लेनी है ना कोई गल ते ओ पता की है अज ना मैं दिखानी है दी ना वर्त वाली ना एदी एक चिक्की को रोटी को टिक्की को एक बड़ी अच्छी बनती है ठीक है साबू दाने दी ते ओ बनानी है तू मेरे नाल लग मेरा आसा इस करके आया भी तेन हमेशा मैं नाल डा देनी है ठीक है तू चाहे ना चाहे नो प्रॉब्लम खिच लिया है मैं इन्ना पहला मैं इदा ना निक्के निक्के कट लैनी हुंदी हां बेटे कट के ना ते फिर एदे विच तू इनू मैश करना आलू पर लो आलू अनु असि दोनों भैणा रल के काम करदे ना जदों असि बड़ी जल्दी जल्दी कट लैने हुंने आ फिर साडा यही फंडा ठीक है लो जी आलू मैं बस करा बड़े ने किन्नियां खानियां ने खादी किसे कोल जानी कोई नहीं क्यों भाई अच्छा तू तो खा लेगी ले मैं पागल खान दा की अच्छा ठीक है फिर आपा इथे नहीं एक्चुअली और कोई नहीं ना हां तो ठीक है अच्छा ए आलू जड़े ना मैश कर लेने ठीक है एदे विच ना ए जड़ा साबू दाना है ना इनु मैं भों के रखया है ते देखो बिल्कुल सॉफ्ट होया पे ओके ठीक है एकदम एंजॉय होया पे ते इनु भी फिर ना विच ही मैश करना है लो इनु चंगी तरह पहले इनु कर ले फिर इनू कर ली बिच हल पानी ना हो वे, क्योंकि मैं थोड़ी जी दही पाना चाहनी हूँ थोड़े पास से कर इन पास से कर आलू ये साबूदाना मैं साबूदाना ना मैं याद ही नहीं पाइए लिया कि अद्धा किलो ये ना कॉली तो उत्ते ही पेवे असी वी वाली है ना ओके मैं नहीं याद भी किन्ना कि चलो तो आलू ये ना पानी मैं नहीं आन दिता ये तो बिना पानी के अच्छी तरह हम इन मैश कर लिया मेनू ना बड़ा सहारा हो जाता है जो तू आ जाए जिन्हू आ जाए है ना कोई भी हाँ फिर मेरी जड़ी है रसोई जड़ी है मेनू सौखी हो जाती है चल ठीक है बाकी तू हाथ ना भी कर नेशनल तो हो गया बाकी तू चंगी तरह हाथ ना कर ले बस इन छड़ दे इन दे दे चल सही कर दे लोग खांदे ने ओके ठीक है ये जिहड़ी है ना मूंगफली दा ना चचरिया पीसिया होया रोस्टेड मूंगफली दा कल ही कीता सी मैं ते ए वी घर दा हां जी ते ए भी एदे विच जाना फिर एदे विच चले जाएगी थोड़ी जी अदरक ठीक है ते फिर चली जाएगी एदे विच मिर्ची अज मैनू एक बड़ा अच्छा सुजेशन आया ना हरी ना लाल खाओ काली ते मैं हुण अज काली भी पाऊंगी हां काली ठीक है इहनू चंगी तरह मैश कर अजे लून नहीं पाया मैं ठीक है बट फिर ढिल्ला ना हो जाए लून नहीं ढिल्ला नहीं होंदा ओह मैं कर लूंगी एदा हिसाब ठीक है ठीक है पर जे हुण मैनू डर होया ना ढिले दा ते मैं देई कोई नहीं पाणी खा जे ना पाओ ठीक है नमक पाउण तों बाद देई अच्छा हुण मिर्चां लो ए हुण जिहड़ी ओह सुजेशन आई सीगी ओहदे मुताबक मैं पाती हां थोड़ी जिही करारा हो जाएगा नहीं वैसे भी अच्छी लगदी काली जीरा पावां हैं जीरा भी पा दो पाउडर है मेरे को जीरे दा गुड है ते काली मिर्च ते आलूआं दा कंबीनेशन बहुत है ਕਿਸੇ ਚੀ ਪਾਓ ਰੀਅਲੀ ਹੈ ਨਾ ਅੱਛਾ ਲੱਗਦਾ ਤੇ ਮੇਰੀ ਭੈਣ ਨੂੰ ਨਾ ਕੰਬੀਨੇਸ਼ਨ ਬੜੇ ਆਉਂਦੇ ਜੇ ਹੋਰ ਖਾਣ ਬਹੁਤ ਕੰਬੀਨੇਸ਼ਨ ਆਉਂਦੇ ਨੇ ਖਾਣ ਪੀਣ ਦਾ ਹੀ ਤਾਂ ਹੈ ਜੀਰਾ ਜੀਰਾ ਪਾਤਾ ਠੀਕ ਹੈ ਹੁਣ ਮੈਂ ਪਾ ਦਿੰਦਾ ਲੂਣ ਮੈਂ ਇਹਨਾਂ ਨੂੰ ਨਾ ਰੋਜ਼ ਇੱਕੋ ਗੱਲ ਕਹਿੰਦੀ ਆ ਵੀ ਜਦੋਂ ਐਵੇਂ ਜੀ ਚੀਜ਼ ਬਣਾਏ ਨਾ ਹੱਥਾਂ ਦਾ ਯੂਜ਼ ਕਰਨਾ ਚਾਹੀਦਾ ਹੈ ਇਦਾਂ ਸਪਰੈਡ ਕਰਕੇ ਪਾਉਣਾ ਚਾਹੀਦਾ ਹੈ ਇੰਜ ਨਹੀਂ ਵੀ ਇੱਕ ਚਮਚ ਨਾਲ ਲੈ ਕੇ ਇੱਕ ਥਾਂ ਸੁੱਟ ਲਓ ਫਿਰ ਉਹਨੂੰ ਮਿਕਸਿੰਗ ਕਰਦੇ ਰਹੋ ਹੁਣ ਆਪਾਂ ਇਹਨੂੰ ਇਦਾਂ ਕੀਤਾ ਤੇ ਇਹ ਬੜਾ ਵਧੀਆ ਜਿਹੜਾ ਨਾ ਤਿਆਰ ਹੋ ਜਾਏ ਮਿਕਸ ਅੱਛਾ ਹੋ ਜਾਏ ਮਿਕਸ ਅੱਛਾ ਹੋ ਜਾਏ ਤੇ ਮੈਂ ਨਾ ਦੇਖੋ ਇਦਾਂ ਜੇ ਇਹਨੂੰ ਪਤਲਾ ਕਰ ਲਓ ਨਾ ਤੇ ਇਹਦੇ ਆਪੇ ਵੀ ਬਣ ਜਾਂਦੇ ਨੇ ਠੀਕ ਪਰ ਆਪਾਂ ਨਾ ਇਹਦੀ ਟਿੱਕੀ ਬਣਾਣੀ ਹੈ ਹੱਥ ਲਗਾ ਕੇ ਘੀ ਹਾਂ ਟਿੱਕੀ ਤਾਂ ਬਣ ਜਾਏਗੀ ਹੈ ਨਾ ਤੇ ਟਿੱਕੀ ਨਹੀਂ ਰੋਟੀ ਰੋਟੀ ਲਈ ਪਤਲਾ ਲੱਗਦਾ ਦੇਖੋ ਹਾਂ ਮੈਂ ਦੇਖ ਲੈਂਦੀ ਹਾਂ ਪਤਲਾ ਪਤਲਾ ਕੋਈ ਨਹੀਂ ਹੈਗਾ ਟਿੱਕੀ ਲਈ ਤਾਂ ਅੱਛਾ ਹੈ ਲੈ ਇਹ ਕੋਈ ਪਤਲਾ ਨਹੀਂ ਹੈ ਅੱਛਾ ਬਸ ਮੈਂ ਬਰਾਤ ਤੂੰ ਧੋ ਲੈ ਹੱਥ ਇੱਕ ਮਿੰਟ ਹਾਂ ਤੂੰ ਹੱਥ ਧੋ ਲੈ ਉਧਰ ਹੀ ਧੋ ਲੈ ਛੱਡ ਪਰਾਂ ਇਹ ਕਰਨਾ ਇਹ ਮਾਂ ਕਹਿੰਦੀ ਵੀ ਇਹਨੂੰ ਹੱਥਾਂ ਨੂੰ ਪਹਿਲਾਂ ਇੱਥੇ ਸਾਫ਼ ਕਰ ਕਹਿੰਦੇ ਵੇਸਟ ਨਹੀਂ ਕਰਨਾ ਅੱਛਾ ਚਲ ਨਹੀਂ ਵੇਸਟ ਕਰੋ ਲੋ ਜੀ
लो जी जरा साड़ा आटा ही कह लो कुछ ही कह लो ये हो गया तैयार ते हुण आपां ना इहदियां इहदे ना छोटियां छोटियां पहलां ते हाथ नूं लाणा तेल ए देखो तेल ला लिया चंगी तरह ते हुण इहदियां छोटियां छोटियां जिहड़ियां लोईयां ने ना ਇਹ ਪਤਾ ਕੀ ਜੇ ਮੈਂ ਸੋਚਿਆ ਪਤਾ ਨਹੀਂ ਕੀ ਹੈ ਇਹ ਅਦਰਕ ਹੈਗੀ ਹੈ ਹਾਂ ਇਹਦੀ ਹੈ ਨਾ ਘਿਓ ਦਾ ਹੱਥ ਲਾ ਕੇ ਜਾਂ ਤੇਲ ਦਾ ਜੋ ਵੀ ਹੈ ਪੇੜਾ ਬਣਾ ਕੇ ਲੋਈ ਕਹਿੰਦੇ ਆ ਉਹਨੂੰ ਅਤੇ ਇਹਨੂੰ ਇੰਝ ਕਰਕੇ ਨਾ ਬੇਟੇ ਤੂੰ ਇੱਧਰ ਆ ਜਾ ਹੈ ਨਾ ਇਹਦੀਆਂ ਮੈਂ ਬਣਾਉਂਦੀ ਹਾਂ ਤੁਸੀਂ ਇੱਧਰ ਆ ਜਾਓ ਜੀ ਅਤੇ ਬ੍ਰੱਸ਼ ਲੈ ਲਓ ਬ੍ਰੱਸ਼ ਨਹੀਂ ਇੱਥੇ ਹੈਗਾ ਇੱਕ ਵਾਰੀ ਬਸ ਹੋ ਗਿਆ ਹੋ ਗਿਆ ਹੁਣ ਇਹਨੂੰ ਨਾ ਆਹਿਸਤਾ ਕਰ ਲਓ ਬੇਟੇ ਹਾਂਜੀ ਆਹਿਸਤਾ ਕਰ ਲਓ ਆਂਚ ਠੀਕ ਹੈ ਇਹ ਦੇਖ ਮੈਂ ਕਿੱਡੀ ਸੋਹਣੀ ਕੜੀ ਹੈ ਯੈਸ ਕੜੀ ਹੈ ਨਾ ਅੱਛੀ ਹਾਏ ਦਾਤਾ ਦਿਓ ਮੇਰੀ ਗੁੱਡ ਜਿਵੇਂ ਨਾ ਮੱਕੀ ਵਾਲੀ ਹੈ ਨਾ ਹੁਣ ਹਾਏ ਕਿੰਨੀ ਸੋਹਣੀ ਬਣੀ ਹੈ ਆਪਣੇ ਆਪ ਹੀ ਨਹੀਂ ਆਏ ਸੋਹਣੀ ਨਹੀਂ ਮੇਰੇ ਆਪੇ ਵਿਊਅਰਸ ਕਹਿ ਦਿੰਦੇ ਕਹਿੰਦੇ ਤੁਸੀਂ ਆਪਣੇ ਮੂੰਹ ਆਪਣੇ ਆਪ ਹੀ ਮੀਆਂ ਮਿੱਠੂ ਬਣਦੇ ਰਹਿੰਦੇ ਹੋ ਫਿਰ ਕੀ ਹੋਇਆ ਜੇ ਚੰਗਾ ਕੰਮ ਕੀਤਾ ਤਾਂ ਮੈਂ ਕਰ ਲਿਆ ਹਾਂ ਡਰ ਕੋਈ ਨਹੀਂ ਚਲੋ ਜੀ ਇਹ ਮੈਂ ਦੂਜੀ ਕੱਢਦੀ ਹਾਂ ਅਤੇ ਫਿਰ ਆਪਾਂ ਕਰਦੇ ਹਾਂ ਹਾਂਜੀ ਇਹਨਾਂ ਨੂੰ ਇੱਦਾਂ ਹੀ ਆਪਾਂ ਪੱਕਣ ਦੇਣਾ ਅਤੇ ਮੇਰੀ ਅਗਲੀ ਗੱਲ ਇਹ ਵੇ ਵੀ ਤੁਸੀਂ ਇੱਦਾਂ ਦੀਆਂ ਪਕਾ ਕੇ ਨਾ 10-12-15 ਰੱਖ ਲਓ ਜਿਹੜੇ ਵੇਲੇ ਮਰਜ਼ੀ ਤੁਸੀਂ ਇਹਨਾਂ ਨੂੰ ਕੱਢੋ ਅਤੇ ਖਾ ਲਓ ਇਹ ਵਰਤ ਦੀ ਸਪੈਸ਼ਲ ਵਾਲੀ ਰੋਟੀ ਜੇ ਤੁਹਾਨੂੰ ਮੈਂ ਦਿਖਾਵਾਂਗੀ ਵੀ ਕਿੰਨੀ ਸਵਾਦ ਤਾਂ ਬਹੁਤ ਹੀ ਹੁੰਦੀ ਹੈ ਪਰ ਸੋਹਣੀ ਵੀ ਬੜੀ ਹੈ ਇਹਨੂੰ ਮੈਂ ਹੁਣ ਇੱਦਾਂ ਪਰਤਾ ਲੈਣਾ ਇਹਨੂੰ ਨਾ ਅੱਗੇ ਕਰਕੇ ਪਰਤਾਉਣਾ ਕਿਉਂਕਿ ਟੁੱਟਣ ਦਾ ਪੂਰਾ ਖਤਰਾ ਵੇ ਇੱਧਰੋਂ ਇਹ ਦੂਜੀ ਵੀ ਜਿਹੜੀ ਹੈ ਨਾ ਇਹਨੂੰ ਅਸੀਂ ਪਰਤਾ ਲਿਆ ਪਰਤ ਗਈ ਇਹ ਦੋਨੋਂ ਜਿਹੜੀਆਂ ਨੇ ਹੁਣ ਦੂਜੇ ਪਾਸੇ ਪੱਕ ਜਾਣਗੀਆਂ ਅਤੇ ਤੁਹਾਡੀ ਬਣ ਜਾਣੀ ਹੈ ਇੰਨੀ ਸਵਾਦ ਮੈਨੂੰ ਨਹੀਂ ਪਤਾ ਇਹਨੂੰ ਤੁਸੀਂ ਕੀ ਆਖੋ ਮੈਂ ਤਾਂ ਰੋਟੀ ਸਮਝਦੀ ਹਾਂ ਇਹਨੂੰ ਫੁੱਲ ਫਿਲਿੰਗ ਹੈ ਇਹ ਹੁਣ ਇਹਨੂੰ ਥੋੜ੍ਹਾ ਜਿਹਾ ਘੀ ਜਿਹੜਾ ਤੇਲ ਘੀ ਜੋ ਵੀ ਹੈ ਦੂਜੇ ਪਾਸੇ ਵੀ ਆਪਾਂ ਲਾ ਦਿਆਂਗੇ ਅਤੇ ਹੁਣ ਅਸੀਂ ਥੋੜ੍ਹੀ ਜਿਹੀ ਨਾ ਆਹਿਸਤਾ ਕਰਕੇ ਪਕਾਵਾਂਗੇ ਤਾਂ ਕਿ ਇਹ ਸਭ ਅੰਦਰੋਂ ਬਾਹਰੋਂ ਪੱਕ ਜਾਵੇ ਇਹਨੂੰ ਮਾੜਾ ਮਾੜਾ ਪ੍ਰੈਸ ਕਰਕੇ ਅਤੇ ਆਪਾਂ ਦਬਾ ਰਹੇ ਹਾਂ ਅਤੇ ਇਹ ਨਾ ਤਾਂ ਕਿ ਰੜ ਜਾਵੇ ਰੜੀਆਂ ਹੋਈਆਂ ਦੇਖੋ ਘਿਓ ਵੀ ਘੱਟ ਲਗਾਉਣਾ ਅਤੇ ਹੈਲਦੀ ਵੀ ਬਣਾਉਣਾ ਅਤੇ ਫਿਰ ਕੁਛ ਤਾਂ ਕਰਨਾ ਪੈਣਾ ਮਾਂ ਤਾਂ ਪੌਣੇ ਨਾਲ ਵੀ ਕਰ ਛੱਡਦੀ ਸੀਗੀ ਅਸੀਂ ਸਿਰਫ ਇਹਨੂੰ ਇਹਦੇ ਨਾਲ ਹੀ ਰੜ ਰਹੇ ਬਣ ਗਈ ਜੇ ਬੜੀ ਸੋਹਣੀ ਪੱਕ ਗਈ ਹੈ ਇਹਨੂੰ ਹੁਣ ਆਪਾਂ ਪਲੇਟ 'ਚ ਜਿਹੜਾ ਹੈ ਸ਼ਿਫਟ ਕਰ ਦਿੱਤਾ ਲੋ ਘੁਮਾ ਦਿਆਂ ਚੰਗੀ ਤਰ੍ਹਾਂ ਤਾਂ ਕਿ ਮਜ਼ਾ ਆ ਜਾਵੇ ਮਜ਼ਾ ਵੀ ਤਾਂ ਆਉਣਾ ਚਾਹੀਦਾ ਨਾ ਚੀਜ਼ ਦਾ ਲੋ ਇਹ ਵੀ ਆਉਣਾ ਅਤੇ ਇਹ ਸਾਡੀ ਸਾਬੂਦਾਨੇ ਵਾਲੀ ਰੋਟੀ ਬਣ ਗਈ ਜੇ ਵਰਤ ਵਾਸਤੇ ਅਤੇ ਆਪਾਂ ਇਹਨੂੰ ਮੌਜ ਦੇ ਨਾਲ ਜ਼ਿਆਦਾ ਸਾਰੀਆਂ ਬਣਾ ਕੇ ਖਾ ਸਕਦੇ ਹਾਂ ਤੁਸੀਂ ਵੀ ਇੰਜੋਏ ਕਰੋ ਥੈਂਕ ਯੂ ਵੈਰੀ ਮੱਚ ਰੱਬ ਰਾਖਾ